Good morning, students. Our today's topic is peace and conflict with China. We are on the fourth chapter, India's external relations, India's relations with the other countries. So, peace and conflict with China, relations with China, India's relations with China. You know very well that in these days our relations are very worse with China. ਇਹਨਾਂ ਦਿਨਾਂ ਦੇ ਵਿੱਚ ਰਿਲੇਸ਼ਨ ਸਾਡੇ ਸਭ ਨੂੰ ਪਤਾ ਹੈ ਕਿ ਬਹੁਤ ਵਰਸਟ ਬਣੇ ਹੋਏ ਨੇਗੇ ਡਿਊ ਟੂ ਦਾ ਮਾਰਟਰਡਮ ਆਫ ਦਾ ਮੈਨੀ ਸੋਲਜਰਸ ਆਫ ਆਵਰ ਇੰਡੀਅਨ ਆਰਮੀ। ਸਾਡੀ ਇੰਡੀਅਨ ਆਰਮੀ ਦੇ ਕਿੰਨੇ ਸਾਰੇ ਜਿਹੜੇ ਕਿ ਕਾਫੀ ਤਾਂ ਪੰਜਾਬ ਨੂੰ ਬਿਲੋਂਗ ਕਰਨ ਵਾਲੇ ਸੀ, ਜੋ ਸਾਡੇ ਨੇੜੇ ਦੇ ਏਰੀਏ ਦੇ ਵੀ ਸੀਗੇ। ਤੁਸੀਂ ਹਰ ਦਿਨ ਨਿਊਜ਼ ਦੇ ਵਿੱਚ ਦੇਖਦੇ ਹੋ ਕਿ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਉਹ ਚਾਈਨਾ ਦੇ ਅਟੈਕ ਦੇ ਦੁਆਰਾ ਹੀ ਹੋਇਆ ਕਿ ਚਾਈਨਾ ਨੇ ਅਟੈਕ ਕੀਤਾ ਸੀਗਾ। ਤਾਂ ਇੱਥੇ ਅਸੀਂ ਉਹੀ ਚਾਈਨਾ ਦੇ ਰਿਲੇਸ਼ਨਸ ਪੜ੍ਹ ਰਹੇ ਹਾਂਗੇ। Unlike its relationship with Pakistan, Free India began its relationship with China on a very friendly note. ਹੁਣ ਸਾਡੇ ਕਾਫੀ ਦੇਰ ਤੋਂ ਚਾਈਨਾ ਦੇ ਨਾਲ ਰਿਲੇਸ਼ਨ ਕੋਈ ਬਹੁਤੇ ਵਧੀਆ ਨਹੀਂ ਚੱਲ ਰਹੇ, ਬਟ ਪਹਿਲਾਂ ਜਦੋਂ ਫਰੀ ਇੰਡੀਆ ਸੀ ਉਸ ਟਾਈਮ ਜਿਸ ਤਰੀਕੇ ਦੇ ਨਾਲ ਸਾਡੇ ਪਾਕਿਸਤਾਨ ਦੇ ਨਾਲ ਰਿਲੇਸ਼ਨਸ਼ਿਪ ਵਧੀਆ ਨਹੀਂ ਸੀ, ਬਟ ਚਾਈਨਾ ਦੇ ਨਾਲ ਸਾਡੇ ਰਿਲੇਸ਼ਨਸ ਨੇ ਜਿਹੜੇ ਉਹ ਫਰੈਂਡਲੀ ਸੀ। ਇਹ ਉਸ ਟਾਈਮ ਦੀ ਗੱਲ ਹੈ ਡਿਊਰਿੰਗ ਇੰਡੀਪੈਂਡੈਂਸ। ਆਫਟਰ ਦਾ ਚਾਈਨੀਜ਼ ਰੈਵੋਲੂਸ਼ਨ ਇਨ 1949, China's revolution took place in 1949. India was one of the first countries to recognize the communist government. ਤਾਂ ਚਾਈਨੀਜ਼ ਰੈਵੋਲੂਸ਼ਨ ਤੋਂ ਬਾਅਦ ਚਾਈਨਾ ਜਿਹੜਾ ਉਹ ਕਮਿਊਨਿਸਟ ਕੰਟਰੀ ਬਣ ਗਿਆ ਸੀ। ਤਾਂ ਇੰਡੀਆ ਫਸਟ ਕੰਟਰੀ ਸੀ ਜਿਸ ਨੇ ਕਮਿਊਨਿਸਟ ਗਵਰਨਮੈਂਟ ਬਣਾਈ ਸੀ, ਤਾਂ ਹੀ ਉਹ ਉਹਨਾਂ ਦੇ ਫੇਵਰ ਦੇ ਵਿੱਚ ਸੀ ਇੱਕ ਦੂਜੇ ਦੇ ਵਿੱਚ, ਕਿਉਂਕਿ ਚਾਈਨਾ ਦੀ ਜੋ ਗਵਰਨਮੈਂਟ ਸੀ, ਜੋ ਚਾਈਨਾ ਦਾ ਸਿਸਟਮ ਸੀ, ਉਸ ਦੇ ਅਕੋਰਡਿੰਗ ਹੀ ਇੰਡੀਆ ਨੇ ਆਪਣੀ ਕਮਿਊਨਿਸਟ ਗਵਰਨਮੈਂਟ ਬਣਾਈ ਸੀ। ਨਹਿਰੂ ਫੈਲਟ ਸਟਰੋਂਗਲੀ ਫॉर ਦਿਸ ਨੇਬਰ that was coming out of the shadow of the West domination and helped the new government of in international fora. ਨਹਿਰੂ ਬਹੁਤ ਕਾਫੀ ਸਟਰੋਂਗਲੀ ਫੈਲਟ ਕਰ ਰਿਹਾ ਸੀ ਕਿ ਉਸ ਦੇ ਨੇਬਰ ਹੈ ਜਿਹੜਾ ਉਹ ਵੈਸਟਰਨ ਡੋਮੀਨੇਸ਼ਨ ਦੀ ਸ਼ੈਡੋ ਤੋਂ ਬਾਹਰ ਆ ਰਿਹਾ, ਕਿ ਵੈਸਟਰਨ ਡੋਮੀਨੈਂਸ ਤੋਂ, ਵੈਸਟਰਨ ਸਿਸਟਮ ਦੇ ਇਨਫਲੂਐਂਸ ਤੋਂ, ਪ੍ਰਭਾਵ ਤੋਂ ਬਾਹਰ ਆ ਰਿਹਾ ਹੈਗਾ। Some of his colleagues like Vallabhbhai Patel were worried about a possible Chinese aggression in future. ਪਰ ਕੁਛ ਕੁ ਲੀਡਰ ਨੇ ਜਿਹੜੇ ਉਹਨਾਂ ਨੂੰ ਥੋੜ੍ਹਾ ਜਿਹਾ ਉਹ ਵਰਿਡ ਵੀ ਸੀਗੇ ਕਿ ਚਾਈਨੀਜ਼ ਅਗਰੈਸ਼ਨ ਹੈ ਜਿਹੜਾ ਕਿਤੇ ਇਨ ਫਿਊਚਰ ਉਹ ਨਾ ਹੋ ਜੇ। ਬਸ ਜਿਹਦਾ ਡਰ ਸੀ ਫਿਰ ਉਹੀ ਹੋਇਆ। ਬਾਅਦ ਦੇ ਵਿੱਚ ਚਾਈਨਾ ਦੇ ਨਾਲ ਸਾਡੇ ਰਿਲੇਸ਼ਨ ਤਾਂ ਹੀ ਖਰਾਬ ਹੋਏ ਸੀਗੇ। ਬਟ ਨਹਿਰੂ ਥੋਟ ਇਟ ਵਾਜ਼ ਐਕਸੀਡਿੰਗਲੀ ਅਨਲਾਈਕਲੀ ਦੈਟ ਇੰਡੀਆ ਵਿਲ ਫੇਸ ਐਨ ਅਟੈਕ ਫਰੋਮ ਚਾਈਨਾ। ਨਹਿਰੂ ਨੂੰ ਨਹੀਂ ਲੱਗਦਾ ਸੀ ਕਿ ਚਾਈਨਾ ਇੰਡੀਆ 'ਤੇ ਅਟੈਕ ਕਰੂਗਾ, ਪਰ ਇੱਥੇ ਨਹਿਰੂ ਜੀ ਦਾ ਇਹ ਵਹਿਮ ਸੀਗਾ। For a very long time, the Chinese border was guarded by the paramilitary forces, not the army. Chinese border was guarded by the paramilitary forces. There was no army. The joint enunciation of Panchsheel ਦਾ ਜੋ ਸਿਧਾਂਤ ਸੀ, ਪੰਚਸ਼ੀਲ ਦਾ ਜੋ ਇਹ ਸਾਈਨ ਹੋਇਆ ਸੀਗਾ, ਪੰਚਸ਼ੀਲ ਦਾ ਸਿਧਾਂਤ ਇਹ ਚਾਈਨਾ ਅਤੇ ਇੰਡੀਆ ਦੇ ਵਿੱਚ ਸਾਈਨ ਹੋਇਆ ਸੀ 19 April 1954 ਦੇ ਵਿੱਚ। ਇਸ ਦੇ ਵਿੱਚ 5 ਪ੍ਰਿੰਸੀਪਲਸ ਨੇ ਜਿਹੜੇ ਰਿਗਾਰਡਿੰਗ ਪੀਸ ਉਹ ਇਸ ਦੇ ਵਿੱਚ ਲਏ ਗਏ ਸੀਗੇ। ਇੰਡੀਆ ਅਤੇ ਚਾਈਨਾ ਦੇ ਵਿੱਚ ਇਹ ਐਗਰੀਮੈਂਟ ਸਾਈਨ ਹੋਇਆ ਸੀਗਾ। ਪੰਚਸ਼ੀਲ 5 ਪ੍ਰਿੰਸੀਪਲਸ ਦੇ ਕਰਕੇ ਹੀ ਇਸ ਨੂੰ ਪੰਚਸ਼ੀਲ ਦਾ ਸਿਧਾਂਤ ਕਿਹਾ ਜਾਂਦਾ ਹੈਗਾ। 5 principles of peaceful coexistence by the Indian Prime Minister Nehru and the Chinese Premier Zhou Enlai on 29 April 1954 was a step in the direction of the stronger relationship between the two countries. ਜਦੋਂ ਇਹ ਸਿਧਾਂਤ ਹੈ ਜਿਹੜਾ ਇਹਨੂੰ ਸਾਈਨ ਕੀਤਾ ਗਿਆ ਸੀ, ਇਸ ਐਗਰੀਮੈਂਟ ਨੂੰ ਸਾਈਨ ਕੀਤਾ ਗਿਆ ਸੀਗਾ। ਸਾਈਨ ਕਿਹਨੇ ਕੀਤਾ ਸੀ? ਇੰਡੀਅਨ ਪ੍ਰਾਈਮ ਮਿਨਿਸਟਰ ਨਹਿਰੂ ਐਂਡ ਚਾਈਨੀਜ਼ ਪ੍ਰੀਮੀਅਰ ਯੋ ਐਨਲਾਈ ਵੈਨ 29 April 1954। ਤਾਂ ਇਸ ਨੂੰ ਇੱਕ ਸਟੈਪ ਆਊਟ ਕਿਹਾ ਗਿਆ ਕਿ ਇਸ ਦੇ ਨਾਲ ਇੱਕ ਸਟੈਪ ਹੈ ਸਟਰੋਂਗ ਰਿਲੇਸ਼ਨਸ਼ਿਪ ਬਣਾਉਣ ਦੇ ਲਈ ਬਿਟਵੀਨ ਇੰਡੀਆ ਐਂਡ ਚਾਈਨਾ। ਨਹਿਰੂ ਜੀ ਨੂੰ ਲੱਗਦਾ ਸੀ ਕਿ ਇਸ ਦੇ ਨਾਲ ਸਾਡੇ ਰਿਲੇਸ਼ਨਸ਼ਿਪ ਹੋਰ ਵੀ ਸਟਰੋਂਗ ਹੋ ਗਏ ਜਦੋਂ ਅਸੀਂ ਪੀਸਫੁਲ ਕੋ ਐਗਜ਼ਿਸਟੈਂਸ ਦਾ ਜੋ ਸਿਧਾਂਤ ਹੈਗਾ, ਜੋ ਪ੍ਰਿੰਸੀਪਲਸ ਨੇ, ਇਹਨਾਂ ਨੂੰ ਅਸੀਂ ਸਾਈਨ ਕਰਤਾ। India and Chinese leaders visited each other's country and were greeted by large and friendly crowds. Then Indian and Chinese leaders visited each other's country. They went to each other's country and welcomed by large and friendly crowds. ਉਹਨਾਂ ਦਾ ਵੈਲਕਮ ਹੈ ਜਿਹੜਾ ਉਹ ਕਾਫੀ ਫਰੈਂਡਲੀ ਕਰਾਊਡਸ ਦੇ ਦੁਆਰਾ, ਲੋਕ ਇਕੱਠ ਦੇ ਦੁਆਰਾ ਕੀਤਾ ਗਿਆ ਸੀਗਾ। ਕਾਫੀ ਵਾਰਮ ਵੈਲਕਮ ਹੈ ਜਿਹੜਾ ਉਹਨਾਂ ਦਾ ਉਹ ਕੀਤਾ ਗਿਆ ਸੀਗਾ। ਤਾਂ these were the relations during the independence era between India and China. Relationship
on that era were very smooth, but now relationships are very worst. Now the topic is of Tibet. ਅਸੀਂ ਚਾਈਨਾ ਦੇ ਬਾਰੇ ਹੋਰ ਪੜ੍ਹਨ ਤੋਂ ਪਹਿਲਾਂ ਇੱਕ ਟੌਪਿਕ ਸਾਡਾ ਆ ਜਾਂਦਾ ਹੈਗਾ ਤਿੱਬਤ ਇਸ਼ੂ, ਵੈਰੀ ਇੰਪੋਰਟੈਂਟ ਫॉर द क्वेश्चन. Tibet issue. What is Tibet issue? The plateau of the Central Asian region called Tibet is one of the major issues that historically caused tension between the India and China. This Tibet issue create tension between the India and China. इसने इंडिया ते चाइना दे विच काफ़ी टेंशन क्रिएट की है. From time to time in history, China had claimed administrative control over the Tibet. Time to time China ना अपना claim करता सीगा कि तिब्बत दे उपर साडा राज है, साडा कंट्रोल हैगा. And from time to time Tibet was independent too. Time to time फिर तिब्बत अपने आप नूं independent भी घोषित करता गया. In 1950 China took over control of Tibet. In 1950 China took control over Tibet. China ने तिब्बत 1950 ਦੇ ਵਿੱਚ ਕੰਟਰੋਲ ਕਰ ਲਿਆ. ਲਾਰਜ ਸੈਕਸ਼ਨ ਆਫ ਦ ਤਿੱਬਤਨ population opposed this takeover. Many peoples were against this process of the China ਦੇ ਇਸ ਪ੍ਰੋਸੈਸ ਤੋਂ, ਇਸ ਕੰਮ ਤੋਂ ਬਹੁਤ ਸਾਰੀ ਪੋਪੂਲੇਸ਼ਨ ਹੈ ਜਿਹੜੀ ਉਹ ਉਹਨਾਂ ਦੇ ਖਿਲਾਫ ਸੀਗੀ. India tried to persuade China to recognize Tibet's claim for independence. ਤਾਂ ਇੰਡੀਆ ਨੇ ਪਰਸੂਏਡ ਕਰਨ ਦਾ ਵੀ ਕੋਸ਼ਿਸ਼ ਕੀਤੀ, ਚਾਈਨਾ ਨੂੰ ਇਸ ਗੱਲ ਬਾਰੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਤਿੱਬਤ ਹੈ ਜਿਹੜਾ ਉਸ ਨੂੰ ਆਪਣਾ ਇੰਡੀਪੈਂਡੈਂਟਲੀ ਹੀ ਰਹਿਣ ਦਿਓ. ਵੈਨ ਪੰਚਸ਼ੀਲ ਐਗਰੀਮੈਂਟ ਵਾਜ਼ ਸਾਈਨਡ ਬਿਟਵੀਨ ਇੰਡੀਆ ਐਂਡ ਚਾਈਨਾ ਇਨ 1954 ਥਰੂ ਵਨ ਆਫ ਇਟਸ ਕਲੌਜ਼ਸ ਅਬਾਊਟ ਰਿਸਪੈਕਟਿੰਗ ਈਚ ਅਦਰਸ ਟੈਰੀਟਰੀਅਲ ਇੰਟੈਗਰਿਟੀ ਐਂਡ ਸਵਰੀਜਨਿਟੀ. ਜਦੋਂ ਪੰਚਸ਼ੀਲ ਦਾ ਸਿਧਾਂਤ ਹੈ ਜਿਹੜਾ ਸਾਈਨ ਕੀਤਾ ਗਿਆ ਸੀਗਾ, ਐਗਰੀਮੈਂਟ ਸਾਈਨ ਹੋਇਆ ਸੀ ਬਿਟਵੀਨ ਇੰਡੀਆ ਐਂਡ ਚਾਈਨਾ, ਤਾਂ ਇਸ ਦੇ ਵਿੱਚ 5 ਪ੍ਰਿੰਸੀਪਲ ਸੀ ਕਿ ਪੀਸ ਬਣਾ ਕੇ ਰੱਖੀ ਜਾਊਗੀ, ਇੱਕ ਦੂਜੇ ਨਾਲ ਫਰੈਂਡਸ਼ਿਪ ਹੋਊਗੀ, ਵਧੀਆ ਸੰਬੰਧ ਬਣਾਏ ਜਾਣਗੇ ਫਰੈਂਡਸ਼ਿਪ ਵਾਲੇ, ਹੈਲਪਫੁਲ ਹੋਣਗੇ ਇੱਕ ਦੂਜੇ ਦੇ ਲਈ, ਸਵਰੀਜਨਿਟੀ ਅਤੇ ਇੰਟੈਗਰਿਟੀ ਹੈ ਜਿਹੜੀ ਉਹ ਬਣਾ ਕੇ ਰੱਖੀ ਜਾਊਗੀ ਕਿ ਹਰੇਕ ਕੰਟਰੀ ਦੀ ਆਪਣੀ ਸਵਰੀਜਨਿਟੀ ਹੈਗੀ, ਔਰ ਇੱਕ ਦੂਸਰੇ ਦੇ ਪਰਸਨਲ ਮੈਟਰਸ ਦੇ ਵਿੱਚ ਕੋਈ ਵੀ ਇੰਟਰਫੇਅਰੈਂਸ ਨਹੀਂ ਕਰੂਗਾ, ਦਖਲ ਅੰਦਾਜ਼ੀ ਨਹੀਂ ਕਰੂਗਾ. ਇਹ 5 ਸਿਧਾਂਤ ਸੀਗੇ. ਤਾਂ ਉਸ ਟਾਈਮ ਇਹ ਕਿਹਾ ਗਿਆ ਸੀਗਾ ਕਿ ਕਿਸੇ ਦੀ ਸਬਰੀਜਨਿਟੀ ਹੈ ਜਿਹੜੀ ਉਸ ਦੇ ਵਿੱਚ, ਜਾਂ ਇੰਟੈਗਰਿਟੀ ਹੈ ਜਿਹੜੀ ਉਸ ਦੀ ਰਿਸਪੈਕਟ ਕੀਤੀ ਜਾਊਗੀ, ਉਸ ਦੇ ਖਿਲਾਫ ਨਹੀਂ ਜਾਇਆ ਜਾਊਗਾ. ਬਟ ਇੱਥੇ ਚਾਈਨਾ ਜਿਹੜਾ ਉਹ ਖਿਲਾਫ ਜਾ ਰਿਹਾ ਸੀਗਾ. ਇੰਡੀਆ ਕੰਸੀਡਰਡ ਚਾਈਨਾਜ਼ ਕਲੇਮ ਓਵਰ ਤਿੱਬਤ. ਦ ਤਿੱਬਤੀਅਨ ਸਪਿਰਿਚੁਅਲ ਲੀਡਰ ਦਲਾਈ ਲਾਮਾ ਅਕੰਪਨੀਡ ਦ ਚਾਈਨੀਜ਼ ਪ੍ਰੀਮੀਅਰ ਜੋ allied during the official Chinese visit to India in 1956. ਉਸ ਟਾਈਮ ਚਾਈਨਾ ਦਾ ਜਿਹੜਾ ਸਪਿਰਿਚੁਅਲ ਲੀਡਰ ਸੀ ਉਹ ਦਲਾਈ ਲਾਮਾ ਸੀ, ਜੋ ਕਿ ਇੰਡੀਆ ਦੇ ਵਿੱਚ ਐਸਿਲਮ ਰਹਿ ਰਿਹਾ ਸੀਗਾ. ਹੀ ਇਨਫੋਰਮਡ ਨਹਿਰੂ ਅਬਾਊਟ ਦਾ ਵਰਸਨਿੰਗ ਸਿਚੁਏਸ਼ਨ ਇਨ ਤਿੱਬਤ. ਤਾਂ ਫਿਰ ਉਦੋਂ ਉਹਨਾਂ ਨੇ ਇਨਫੋਰਮ ਕੀਤਾ ਨਹਿਰੂ ਜੀ ਨੂੰ ਕਿ ਤਿੱਬਤ ਦੇ ਵਿੱਚ ਸਿਚੁਏਸ਼ਨ ਜਿਹੜੀ ਵਰਸਟ ਹੋਈ ਪਈ ਆ, ਕਿਉਂਕਿ ਤਿੱਬਤ ਦੇ ਲੋਕ ਖਿਲਾਫ ਹੋਏ ਪਏ ਸੀ ਚਾਈਨਾ ਦੇ. But China had already assured India that Tibet will be given greater autonomy than enjoyed by any other region of the China. ਤਾਂ ਚਾਈਨਾ ਨੇ ਇਹ ਵੀ ਅਸ਼ੋਰਟੀ ਦਿੱਤੀ ਕਿ ਕਿਸੇ ਵੀ ਹੋਰ ਖੇਤਰ ਤੋਂ ਵੱਧ ਜਿਹੜੀ ਅਟੋਨੋਮੀ ਹੈ, ਮਨਮਰਜ਼ੀ ਹੈਗੀ, ਜਿਹੜੀ ਆਪਣੀ ਮਰਜ਼ੀ ਕਰਨ ਦਾ ਹੱਕ ਹੈ ਜਿਹੜਾ, ਉਹ ਤਿੱਬਤ ਦੇ ਏਰੀਏ ਨੂੰ ਦਿੱਤਾ ਜਾਊਗਾ, ਕਿਉਂਕਿ ਤਿੱਬਤ ਦੇ ਉੱਪਰ ਉਹਨਾਂ ਨੇ ਆਪਣਾ ਕੰਟਰੋਲ ਕੀਤਾ ਸੀ ਚਾਈਨਾ ਨੇ. In 1958 there was armed uprising in Tibet against the China's occupation. This was suppressed by the Chinese forces. In 1958 ਤਾਂ ਫਿਰ ਤਿੱਬਤ ਦੇ ਲੋਕਾਂ ਨੇ ਚਾਈਨਾ ਦੇ ਖਿਲਾਫ ਜਿਹੜੀ ਆਰਮਡ ਅਗਰੈਸ਼ਨ ਹੈ ਜਿਹੜਾ ਉਹ ਕਰਤਾ ਸੀ, ਬਟ ਇਸ ਨੂੰ ਸੁਪਰੈਸ ਕਰਤਾ, ਦਬਾਤਾ ਚਾਈਨੀਜ਼ ਫੋਰਸਿਸ ਨੇ. ਸੈਂਸਿੰਗ ਦੈਟ ਦ ਸਿਚੁਏਸ਼ਨ ਹੈਡ ਬਿਕਮ ਵਰਸ ਇਨ 1959 the Dalai Lama crossed over India into the India border and sought asylum, which was granted. The Chinese government strongly protested against this. ਤਾਂ ਦਲਾਈ ਲਾਮਾ ਜਿਹੜਾ ਜਦੋਂ ਸਿਚੁਏਸ਼ਨ ਖਰਾਬ ਹੁੰਦੀ ਗਈ ਤਾਂ ਉਹ ਇੰਡੀਆ ਦੇ ਵਿੱਚ ਆ ਗਿਆ, ਜਿਸ ਦਾ ਚਾਈਨਾ ਦੀ ਗਵਰਨਮੈਂਟ ਨੇ ਬਹੁਤ ਪ੍ਰੋਟੈਸਟ ਕੀਤਾ ਸਟਰੋਂਗਲੀ. ਓਵਰ ਦਾ ਲਾਸਟ ਹਾਫ ਸੈਂਚੁਰੀ ਅ ਲਾਰਜ ਨੰਬਰ ਆਫ ਦ ਤਿੱਬਤਨਸ ਹੈਵ ਆਲਸੋ ਸੌਟ ਰਿਫਿਊਜੀ ਇਨ ਇੰਡੀਆ ਐਂਡ ਮੈਨੀ ਅਦਰ ਕੰਟਰੀਜ਼ ਆਫ ਦ ਵਰਲਡ. ਇਨ ਇੰਡੀਆ ਪਰਟੀਕੂਲਰਲੀ ਇਨ ਡੈਲੀ there are large settlements of Tibetan refugees. ਤਿੱਬਤ ਦੇ ਲੋਕਾਂ ਨੇ ਵੀ, ਕਿਸੇ ਨੇ ਇੰਡੀਆ ਦੇ ਵਿੱਚ, ਕਿਸੇ ਨੇ ਵਰਲਡ ਦੇ ਹੋਰ ਕੰਟਰੀ ਦੇ ਵਿੱਚ, ਹੋਰ ਪਾਰਟ ਦੇ ਵਿੱਚ ਸੈਟਲਮੈਂਟ ਹੈ ਜਿਹੜੀ ਰਿਫਿਊਜੀ ਦੇ ਤੌਰ 'ਤੇ ਆਪਣੇ ਆਪ ਨੂੰ ਸੈੱਟ ਕਰਨਾ ਸ਼ੁਰੂ ਕਰਤਾ. ਧਰਮਸ਼ਾਲਾ ਇਨ ਹਿਮਾਚਲ ਪ੍ਰਦੇਸ਼ ਇਨ ਪਰਹੈਪਸ ਦ ਲਾਰਜੈਸਟ ਰਿਫਿਊਜੀ ਸੈਟਲਮੈਂਟ ਆਫ ਦ Tibetan in India. The Dalai Lama has also made Dharamshala his home in India. In the 1950s and 1960s, many political leaders
ਐਂਡ ਪਾਰਟੀਜ਼ ਇਨ ਇੰਡੀਆ ਇਨਕਲੂਡਡ ਦਾ ਸੋਸ਼ਲਿਸਟ ਪਾਰਟੀ ਐਂਡ ਦ ਜਨਸੰਘ ਸਪੋਰਟਡ ਦਾ ਕਾਜ਼ ਆਫ ਦ ਤਿੱਬਤਨ ਇੰਡੀਪੈਂਡੈਂਸ। ਹਰ ਕੋਈ ਤਿੱਬਤ ਦੀ ਇੰਡੀਪੈਂਡੈਂਸ ਹੈ ਜਿਹੜੀ ਉਸ ਦੇ ਫੇਵਰ ਦੀ ਗੱਲ ਕਰ ਰਿਹਾ ਸੀਗਾ ਕਿ ਤਿੱਬਤ ਨੂੰ ਇੰਡੀਪੈਂਡੈਂਸ ਹੈ ਜਿਹੜੀ ਉਹ ਦੇਣੀ ਚਾਹੀਦੀ ਹੈ, ਤਿੱਬਤ ਦੇ ਉੱਪਰ ਕੰਟਰੋਲ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ।